ਸਤਿ ਸ਼੍ਰੀ ਅਕਾਲ ਜੀ, ਗੁੱਡ ਮੋਰਨਿੰਗ। ਅੱਜ 8 ਜੂਨ ਦੇ ਦਿਨ ਅਸੀਂ ਵਰਲਡ ਬ੍ਰੇਨ ਟਿਊਮਰ ਡੇ ਵਾਲੇ ਦਿਨ ਤੁਹਾਡੇ ਕੋਲ ਹਾਜ਼ਰ ਹੋਏ ਹਾਂ ਤਾਂ ਕਿ ਤੁਹਾਨੂੰ ਬ੍ਰੇਨ ਟਿਊਮਰਸ ਦੇ ਬਾਰੇ ਕੁਛ ਜਾਣਕਾਰੀ ਦੇ ਸਕੀਏ। ਨੋਰਮਲੀ ਬ੍ਰੇਨ ਟਿਊਮਰ ਇੱਕ ਬੜਾ ਹੀ ਖਤਰਨਾਕ ਮੰਨਿਆ ਜਾਣ ਵਾਲਾ ਵਰਡ ਹੈ, ਬਹੁਤ ਹੀ ਸਕੇਅਰੀ ਵਰਡ ਹੈ। ਕੋਈ ਵੀ ਪੇਸ਼ੈਂਟ ਜਿਹਨੂੰ ਪਤਾ ਲੱਗੇ ਕਿ ਉਹਨੂੰ ਬ੍ਰੇਨ ਟਿਊਮਰ ਦਾ ਸ਼ੱਕ ਵੀ ਪੈਂਦਾ ਹੈ, ਕਾਫੀ ਘਬਰਾ ਜਾਂਦੇ ਨੇ। ਸੋ ਇਹਦੇ ਬਾਰੇ ਕੁਛ ਚੀਜ਼ਾਂ ਜਿਹੜੇ ਕਿ ਕਲੈਰੀਫਾਈ ਕਰਨ ਲਈ ਜਾਂ ਤੁਹਾਨੂੰ ਜਾਣਕਾਰੀ ਦੇਣ ਲਈ ਅਸੀਂ ਹਾਜ਼ਰ ਹੋਏ ਹਾਂ। 8 ਜੂਨ ਦਾ ਦਿਨ ਹਰ ਸਾਲ ਬ੍ਰੇਨ ਟਿਊਮਰ ਡੇ ਮਨਾਇਆ ਜਾਂਦਾ ਹੈ ਤਾਂ ਕਿ ਪੇਸ਼ੈਂਟਸ ਨੂੰ ਬ੍ਰੇਨ ਟਿਊਮਰ ਬਾਰੇ ਜਾਣਕਾਰੀ ਦਿੱਤੀ ਜਾਵੇ। ਸੋ ਸਭ ਤੋਂ ਪਹਿਲਾਂ ਤਾਂ ਬ੍ਰੇਨ ਟਿਊਮਰ ਕਿਸੇ ਵੀ ਬੰਦੇ ਨੂੰ ਕਿਸੇ ਵੀ ਏਜ ਦੇ ਉੱਤੇ ਹੋ ਸਕਦਾ ਹੈ। ਮੇਲਸ ਜਾਂ ਫੀਮੇਲਸ ਦੇ ਵਿੱਚ ਕੋਈ ਖਾਸ ਅੰਤਰ ਨਹੀਂ ਹੈ। ਉਹਦੇ ਵਿੱਚ ਵੀ ਪੇਸ਼ੈਂਟ ਨੂੰ ਬ੍ਰੇਨ ਟਿਊਮਰ ਦੇ ਜਿਹਨੂੰ ਸਿਮਟਮਸ ਆਉਂਦੇ ਨੇ, ਡੈਫੀਨੇਟਲੀ ਬੱਚਿਆਂ ਦੇ ਵਿੱਚ ਅਤੇ ਵੱਡਿਆਂ ਦੇ ਵਿੱਚ ਬ੍ਰੇਨ ਟਿਊਮਰ ਦੀ ਟਾਈਪ ਡਿਫਰੈਂਟ ਹੁੰਦੀ ਹੈ, ਵੱਖਰੇ ਵੱਖਰੇ ਤਰ੍ਹਾਂ ਦੇ ਹੁੰਦੇ ਨੇ, ਬਟ ਇਹ ਹੋ ਕਿਸੇ ਵੀ ਏਜ 'ਚ ਸਕਦਾ ਹੈ। ਸੋ ਕੋਈ ਇੱਦਾਂ ਨਹੀਂ ਹੈ ਕਿ ਪੇਸ਼ੈਂਟ ਬਹੁਤ ਛੋਟਾ ਹੈ ਜਾਂ ਵੱਡਾ ਹੈ ਅਤੇ ਬ੍ਰੇਨ ਟਿਊਮਰ ਵੱਡਿਆਂ ਦੀ ਬਿਮਾਰੀ ਹੈ ਛੋਟਿਆਂ ਦੀ ਹੈ। ਬ੍ਰੇਨ ਟਿਊਮਰ ਬਹੁਤ ਜ਼ਿਆਦਾ ਕਾਮਨ ਨਹੀਂ ਹੈ, ਬਾਕੀ ਕੈਂਸਰਸ ਨਾਲੋਂ ਕਾਫੀ ਘੱਟ ਹੈ। ਇੰਡੀਆ ਦੇ ਵਿੱਚ ਇਸ ਦਾ ਇੰਸੀਡੈਂਸ ਜਿਹੜਾ ਕਿ 2019 ਦੇ ਸਟੈਟਿਸਟਿਕਸ ਨੇ ਉਸ ਦੇ ਹਿਸਾਬ ਨਾਲ 5 ਤੋਂ 10 ਪਰ 1 ਲੱਖ ਬੰਦਿਆਂ ਦੇ ਵਿੱਚ, 5 ਤੋਂ 10 ਪੀਪਲ ਪਰ 1 ਲੱਖ ਪਰਸਨਸ ਇਹਦਾ ਇੰਸੀਡੈਂਸ ਹੈ। ਸੋ ਇੰਨਾ ਇਹ ਕਾਮਨ ਹੈਗਾ, ਬਟ ਇਹਦਾ ਜਿਹੜਾ ਮੇਨ ਹੈ ਜੋ ਕੁਛ ਆਪਾਂ ਨੂੰ ਅੱਜ ਕੱਲ੍ਹ ਕਾਮਨਲੀ ਮਿਸਕਨਸੈਪਸ਼ਨਸ ਨੇ, ਸਭ ਤੋਂ ਪਹਿਲਾਂ ਤਾਂ ਮੋਬਾਈਲ ਫੋਨ ਦੇ ਨਾਲ ਰੇਡੀਏਸ਼ਨ ਦੇ ਨਾਲ ਜਿਹੜਾ ਹੈ, ਜਾਂ ਟੀ ਵੀ ਦੇਖਣ ਨਾਲ, ਜਾਂ ਕੋਈ ਮਾਈਕਰੋਵੇਵਸ ਦੇ ਨਾਲ, ਇਹਦੇ ਨਾਲ ਇਹਨਾਂ ਦਾ ਕੋਈ ਰਿਲੇਸ਼ਨ ਨਹੀਂ ਹੈ। ਇਹ ਸਾਰੀਆਂ ਅਫਵਾਹਾਂ ਨੇ, ਇਹ ਕੋਈ ਪ੍ਰੂਵਨ ਥਿਅਰੀ ਨਹੀਂ ਹੈ ਕਿ ਮੋਬਾਈਲ ਫੋਨ ਰੇਡੀਏਸ਼ਨ ਜਾਂ ਮਾਈਕਰੋਵੇਵਸ ਜਾਂ ਟੈਲੀਵਿਜ਼ਨਸ ਜਾਂ ਲੈਪਟੋਪਸ ਕੰਪਿਊਟਰਸ ਬ੍ਰੇਨ ਟਿਊਮਰ ਦਾ ਰਿਸਕ ਵਧਾਉਂਦੇ ਨੇ। ਇਹ ਠੀਕ ਨਹੀਂ ਹੈ, ਇਹ ਸਹੀ ਨਹੀਂ ਹੈ। ਸੋ ਇਹ ਸਾਰੀਆਂ ਅਫਵਾਹਾਂ ਨੇ ਜਿਹੜਾ ਕਿ ਆਪਾਂ ਮੰਨ ਲੈਂਦੇ ਹਾਂ, ਬਟ ਇਹ ਠੀਕ ਸਹੀ ਨਹੀਂ ਹੈਗੀਆਂ। ਸੋ ਸੈਕਿੰਡ ਥਿੰਗ ਇਜ਼ ਕਿ ਜੋ ਐਕਚੁਅਲ ਰਿਸਕ ਫੈਕਟਰਸ ਨੇ, ਇੱਕ ਤਾਂ ਸਭ ਤੋਂ ਪਹਿਲਾਂ ਜੋ ਕੋਈ ਫੈਮਿਲੀ ਹਿਸਟਰੀ ਹੈ, ਫੈਮਿਲੀ 'ਚ ਕਿਸੇ ਨੂੰ ਬ੍ਰੇਨ ਟਿਊਮਰ ਸੀਗਾ, ਜੈਨੇਟਿਕ ਪ੍ਰੀਡਿਸਪੋਜੀਸ਼ਨ ਕਹਿੰਦੇ ਨੇ ਉਹਨੂੰ, ਜੀਨਸ ਕਰਕੇ ਨੈਕਸਟ ਬੱਚਿਆਂ ਦੇ ਵਿੱਚ ਕੁਛ ਕੇਸਿਸ ਦੇ ਵਿੱਚ ਅੱਗੇ ਬ੍ਰੇਨ ਟਿਊਮਰ ਹੋਣ ਦੇ ਆਸਾਰ ਜ਼ਿਆਦਾ ਹੁੰਦੇ ਨੇ। ਸੈਕਿੰਡ ਥਿੰਗ ਇਜ਼ ਜੇ ਬਚਪਨ ਦੇ ਵਿੱਚ ਕਿਸੇ ਨੂੰ ਹਾਈ ਡੋਜ਼ ਰੇਡੀਏਸ਼ਨ ਮਿਲੀ ਹੋਵੇ, ਹਾਈ ਡੋਜ਼ ਰੇਡੀਏਸ਼ਨ ਕਿਸੇ ਹੋਰ ਬਿਮਾਰੀ ਵਾਸਤੇ, ਕਿਸੇ ਬੱਚੇ ਨੂੰ ਲਿਕੀਮੀਆ ਜਾਂ ਬਲੱਡ ਕੈਂਸਰ ਹੁੰਦਾ, ਉਹਨਾਂ ਨੂੰ ਹਾਈ ਡੋਜ਼ ਰੇਡੀਏਸ਼ਨ ਮਿਲੀ ਹੋਵੇ, ਜਾਂ ਕਿਸੇ ਹੋਰ ਬ੍ਰੇਨ ਟਿਊਮਰ ਕਰਕੇ ਜਾਂ ਕੋਈ ਹੋਰ ਟਿਊਮਰ ਕਰਕੇ ਰੇਡੀਏਸ਼ਨ ਮਿਲੀ ਹੋਵੇ ਸਰੀਰ ਦੇ ਵਿੱਚ, ਉਹਨਾਂ ਕੇਸਿਸ ਦੇ ਵਿੱਚ ਸਿਰਫ ਹਾਈ ਡੋਜ਼ ਰੇਡੀਏਸ਼ਨ ਨਾਲ ਥੋੜ੍ਹਾ ਰਿਸਕ ਆਫ ਬ੍ਰੇਨ ਟਿਊਮਰ ਇਜ਼ ਇਨਕਰੀਜ਼ ਇਨ ਦੋਜ਼ ਪੇਸ਼ੈਂਟਸ, ਬਟ ਅਦਰਵਾਈਜ਼ ਮੋਬਾਈਲ ਫੋਨ ਜਾਂ ਟੈਲੀਵਿਜ਼ਨ ਨਾਲ ਬਿਲਕੁਲ ਇਹਦਾ ਕੋਈ ਲੈਣ ਦੇਣ ਨਹੀਂ ਹੈਗਾ। ਸੋ ਕਮਿੰਗ ਟੂ ਦ ਸਿਮਟਮਸ, ਤੁਹਾਨੂੰ ਪਤਾ ਕਿੱਦਾਂ ਲੱਗਦਾ ਜਾਂ ਤੁਹਾਨੂੰ ਅੰਦਾਜ਼ਾ ਕਿੱਦਾਂ ਲੱਗਦਾ ਕਿ ਪੇਸ਼ੈਂਟ ਨੂੰ ਕਿਸੇ ਨੂੰ ਬ੍ਰੇਨ ਟਿਊਮਰ ਹੈ? ਫਸਟ ਐਂਡ ਫੋਰਮੋਸਟ, ਮਿਰਗੀ ਦਾ ਦੌਰਾ ਪੈਣਾ ਇੱਕ ਐਡਲਟ ਬੰਦੇ ਦੇ ਵਿੱਚ ਜਿਸ ਨੂੰ ਪਹਿਲਾਂ ਕੋਈ ਦੌਰਿਆਂ ਦੀ ਹਿਸਟਰੀ ਨਹੀਂ ਹੈ। ਅ ਪੇਸ਼ੈਂਟ ਹੂ ਡਜ਼ ਨਾਟ ਹੈਵ ਐਪੀਲੈਪਸੀ ਹੈਜ਼ ਅ ਨਿਊ ਸੀਜ਼ਰ। ਕੋਈ ਯੰਗ ਐਡਲਟ ਬੰਦਾ 30 ਤੋਂ 40 ਸਾਲ ਦੇ ਵਿੱਚ ਬੜਾ ਕਾਮਨ ਹੈ, ਉਹਨਾਂ ਨੂੰ ਸਡਨਲੀ ਮਿਰਗੀ ਦਾ ਦੌਰਾ ਪੈਂਦਾ ਹੈ, ਉਸ ਕੇਸ ਦੇ ਵਿੱਚ ਬ੍ਰੇਨ ਟਿਊਮਰ ਦਾ ਸ਼ੱਕ ਬਿਲਕੁਲ ਪੈਣਾ ਚਾਹੀਦਾ ਹੈ। ਸੈਕਿੰਡ ਥਿੰਗ ਇਜ਼, ਪੇਸ਼ੈਂਟ ਦਾ ਜੋ ਪਰਸਿਸਟੈਂਟ ਹੈਡੇਕ, ਸਿਰ ਦਰਦ ਨਾਲ ਵੋਮਿਟਿੰਗ, ਪੇਸ਼ੈਂਟ ਨੂੰ ਉਲਟੀਆਂ ਹੋ ਰਹੀਆਂ ਨੇ ਸਿਰ ਦਰਦ ਦੇ ਨਾਲ, ਕਾਫੀ ਸੀਵੀਅਰ ਹੈਡੇਕ ਹੈ ਜੋ ਕਿ ਦਵਾਈਆਂ ਨਾਲ ਨਹੀਂ ਠੀਕ ਹੋ ਰਿਹਾ, ਪਰਸਿਸਟੈਂਟ ਹੈਡੇਕ ਫੋਰ ਅ ਫਿਊ ਡੇਜ਼, ਜ਼ਿਆਦਾ ਹੈਡੇਕ ਵਧੀ ਜਾ ਰਿਹਾ ਅਤੇ ਦਵਾਈਆਂ ਨਾਲ ਆਰਾਮ ਨਹੀਂ ਆ ਰਿਹਾ, ਉਸ ਕੇਸ ਦੇ ਵਿੱਚ ਵੀ ਸ਼ੱਕ ਪੈਂਦਾ ਹੈ। ਥਰਡ ਥਿੰਗ ਇਜ਼ ਨਿਊਰੋਲੋਜੀਕਲ ਡਿਫਿਸਿਟਸ, ਜਿਸਦਾ ਮਤਲਬ ਹੈ ਕਿ ਕੋਈ ਅੰਗ ਪੈਰ ਖੜ ਜਾਣਾ। ਇਹਨੂੰ ਅਕਸਰ ਲੋਕ ਅਧਰੰਗ ਦੇ ਨਾਲ ਜਾਂ ਸਟ੍ਰੋਕ ਦੇ ਨਾਲ ਕਨਫਿਊਜ਼ ਕਰਦੇ ਨੇ, ਬਟ ਸਭ ਤੋਂ ਵੱਡਾ ਡਿਫਰੈਂਸ ਇਹ ਹੈ ਕਿ ਸਟ੍ਰੋਕ ਜੋ ਹੈ ਉਹ ਸਡਨ ਔਨਸੈਟ ਹੁੰਦਾ ਹੈ, ਉਹ ਮਿੰਟਸ ਅਤੇ ਆਵਰਸ ਦੇ ਵਿੱਚ ਹੁੰਦਾ ਹੈ, ਕੁਛ ਅੱਧੇ ਪੌਣੇ ਘੰਟੇ 'ਚ ਜਾਂ ਕੁਛ ਮਿੰਟਾਂ 'ਚ ਹੀ ਪੇਸ਼ੈਂਟ ਦਾ ਪਾਸਾ ਖੜ ਜਾਂਦਾ ਹੈ ਕੁਛ ਘੰਟਿਆਂ 'ਚ। ਵੇਅਰ ਐਜ਼ ਬ੍ਰੇਨ ਟਿਊਮਰ ਜਿਹੜਾ ਹੈ ਉਹ ਹੌਲੀ ਹੌਲੀ ਕੁਛ ਦਿਨਾਂ ਅਤੇ ਹਫ਼ਤਿਆਂ ਦਾ ਹੁੰਦਾ ਹੈ, ਉਹਦੇ ਵਿੱਚ ਹੌਲੀ ਹੌਲੀ ਵੀਕਨੈਸ ਆਏਗੀ, ਤੁਹਾਡਾ ਕੋਈ ਪਾਸਾ ਖੜ ਜਾਏਗਾ, ਹੱਥ ਜਾਂ ਪੈਰ 'ਚ ਵੀਕਨੈਸ ਆਏਗੀ। ਸੋ ਜੇ ਗ੍ਰੈਜੂਅਲ ਔਨਸੈਟ ਆਫ ਸਿਮਟਮਸ ਹੋਵੇ, ਸਲੋ ਔਨਸੈਟ ਆਫ ਸਿਮਟਮਸ ਹੋਵੇ, ਦੈਨ ਬ੍ਰੇਨ ਟਿਊਮਰ ਦਾ ਚਾਂਸਿਸ ਜ਼ਿਆਦਾ ਹੈਗੇ ਨੇ। ਸੋ ਇਹ ਸਿਮਟਮਸ ਹੈਗੇ ਨੇ, ਇੱਕ ਤਾਂ ਮਿਰਗੀ ਦਾ ਦੌਰਾ ਪੈਣਾ, ਹੈਡੇਕ ਵਿਦ ਵੋਮਿਟਿੰਗ, ਪਰਸਿਸਟੈਂਟ ਹੈਡੇਕ, ਸਿਰ ਦਰਦ ਜਿਹੜਾ ਕਿ ਦਵਾਈਆਂ ਨਾਲ ਨਹੀਂ ਰਿਲੀਵ ਹੋ ਰਿਹਾ, ਤੀਸਰਾ ਕੋਈ ਹੱਥ ਜਾਂ ਅੰਗ ਪੈਰ ਖੜ ਜਾਣਾ ਜਾਂ ਸਪੀਚ ਜਾਂ ਆਵਾਜ਼ ਦਾ ਲੋਸ ਹੋਣਾ, ਇਹ ਫੇਜ਼ੀਆ ਜਿਹਨੂੰ ਕਹਿੰਦੇ ਨੇ, ਬੰਦੇ ਤੋਂ ਸਾਫ਼ ਬੋਲਿਆ ਨਹੀਂ ਜਾ ਰਿਹਾ ਸਡਨਲੀ, ਉਹ ਚੀਜ਼ ਹੈ ਜਿਹੜੀ, ਇਹ ਚੀਜ਼ਾਂ ਬ੍ਰੇਨ ਟਿਊਮਰ ਦੇ ਲੱਛਣ ਹੋ ਸਕਦੇ ਨੇ। ਸੋ ਇਦੋਂ ਆਪਾਂ ਬ੍ਰੇਨ ਟਿਊਮਰਸ ਦੇ ਵਿੱਚ ਇਨਵੈਸਟੀਗੇਸ਼ਨਸ ਕਿਹੜੀਆਂ ਕਰਦੇ ਹਾਂ? ਸੋ ਇਨਵੈਸਟੀਗੇਸ਼ਨ ਸਭ ਤੋਂ ਪਹਿਲਾਂ ਤਾਂ ਇੱਕ ਹੈ ਕਿ ਆਪਾਂ ਬਿਲਕੁਲ ਬੇਸਿਕ ਇਨਵੈਸਟੀਗੇਸ਼ਨ ਜਿਹੜੀ ਸਾਰੇ ਕਿਤੇ ਅਵੇਲੇਬਲ ਹੈ, ਦੈਟ ਇਜ਼ ਅ ਸੀਟੀ ਸਕੈਨ, ਇਹ ਮਸਟ ਹੈ। ਬਟ ਸੀਟੀ ਸਕੈਨ ਉਦੋਂ ਹੀ ਕੰਮ ਆਉਣਾ ਚਾਹੀਦਾ ਜਦੋਂ MRI ਅਵੇਲੇਬਲ ਨਾ ਹੋਵੇ। MRI ਬ੍ਰੇਨ ਇਜ਼ ਦਾ ਪ੍ਰਾਈਮਰੀ ਇਨਵੈਸਟੀਗੇਸ਼ਨ ਆਫ ਚੋਇਸ ਫੋਰ ਬ੍ਰੇਨ ਟਿਊਮਰਸ। ਕਿਸੇ ਪੇਸ਼ੈਂਟ ਨੂੰ ਬ੍ਰੇਨ ਟਿਊਮਰ ਸਸਪੈਕਟ ਕਰਦੇ ਹੋ ਤਾਂ ਉਹਦਾ MRI ਕਰਾਉਣਾ ਚਾਹੀਦਾ ਹੈ, ਐਂਡ ਦੈਟ ਟੂ ਵਿਦ ਕੰਟਰਾਸਟ।
ਜੇ ਐਮ ਆਰ ਆਈ ਨਹੀਂ ਅਵੇਲੇਬਲ ਹੈ ਦੈਨ ਨੈਕਸਟ ਬੈਸਟ ਥਿੰਗ ਇਜ਼ ਸੀ ਟੀ ਸਕੈਨ ਜੇ ਸੀ ਟੀ ਸਕੈਨ ਵੀ ਨਹੀਂ ਅਵੇਲੇਬਲ ਹੈ ਤਾਂ ਐਕਸਰੇ ਇਜ਼ ਨੋਟ ਅ ਗੁੱਡ ਇਨਵੈਸਟੀਗੇਸ਼ਨ ਐਕਸਰੇ ਬ੍ਰੇਨ ਕਰਨ ਨਾਲ ਕੋਈ ਬ੍ਰੇਨ ਟਿਊਮਰ ਦਾ ਪਤਾ ਨਹੀਂ ਲੱਗਦਾ ਕਈ ਪੇਸ਼ੈਂਟਸ ਅਕਸਰ ਸਾਡੇ ਕੋਲ ਆਉਂਦੇ ਨੇ ਜੋ ਕਿ ਆਪਣਾ ਬ੍ਰੇਨ ਦਾ ਜਾਂ ਸਕਲ ਦਾ ਐਕਸਰੇ ਕਰਾ ਕੇ ਆਏ ਹੁੰਦੇ ਨੇ ਐਕਸਰੇ ਦੇ ਨਾਲ ਸਿਰਫ ਹੱਡੀਆਂ ਦਿਖਦੀਆਂ ਨੇ ਉਹਦੇ ਵਿੱਚ ਬ੍ਰੇਨ ਦਾ ਕੁਛ ਨਹੀਂ ਦਿਖਦਾ ਸੋ ਐਕਸਰੇ ਦੇ ਨਾਲ ਬ੍ਰੇਨ ਟਿਊਮਰ ਦਾ ਪਤਾ ਲੱਗਣਾ ਸੰਭਵ ਨਹੀਂ ਹੈ ਬ੍ਰੇਨ ਟਿਊਮਰ ਡਿਟੈਕਟ ਕਰਨ ਲਈ ਤੁਹਾਨੂੰ ਐਟਲੀਸਟ ਸੀ ਟੀ ਸਕੈਨ ਜਾਂ ਬੈਟਰ ਹੈ ਕਿ ਐੱਮ ਆਰ ਆਈ ਵਿਦ ਕੰਟਰਾਸਟ ਕਰਾ ਕੇ ਆਵੇ ਬੰਦਾ ਸੋ ਇੱਕ ਵਾਰੀ ਜਦੋਂ ਡਾਇਗਨੋਸਿਸ ਬਣ ਗਿਆ ਦੈਨ ਕਮਿੰਗ ਟੂ ਦਾ ਟ੍ਰੀਟਮੈਂਟ ਪਾਰਟ ਟ੍ਰੀਟਮੈਂਟ ਜੋ ਹੈ ਬ੍ਰੇਨ ਟਿਊਮਰਸ ਦਾ ਦੈਟ ਡਿਪੈਂਡਸ ਕਿ ਕਿਸ ਤਰ੍ਹਾਂ ਦਾ ਟਿਊਮਰ ਹੈ ਐਂਡ ਇਹਦਾ ਟ੍ਰੀਟਮੈਂਟ ਮੇਨਲੀ ਤਿੰਨ ਤਰੀਕੇ ਨਾਲ ਕੀਤਾ ਜਾ ਸਕਦਾ ਹੈ ਬਟ ਜਨਰਲੀ ਇਹ ਤਿੰਨੋਂ ਹੀ ਤਰੀਕੇ ਸਿਕੁਐਂਸ਼ਲੀ ਯੂਜ਼ ਹੁੰਦੇ ਨੇ ਆਲ ਥ੍ਰੀ ਮੈਥਡਸ ਆ ਯੂਜ਼ ਸਭ ਤੋਂ ਪਹਿਲਾਂ ਫੋਰਮੋਸਟ ਇਜ਼ ਸਰਜਰੀ ਬ੍ਰੇਨ ਟਿਊਮਰ ਦੀ ਐਕਸੀਜਨ ਜੋ ਕਿ ਬ੍ਰੇਨ ਟਿਊਮਰ ਤੁਸੀਂ ਜਿੰਨਾ ਹੋ ਸਕੇ ਪੋਸੀਬਲੀ ਨਿਕਾਲ ਕੇ ਉਸਨੂੰ ਜਾਂਚ ਵਾਸਤੇ ਭੇਜ ਦਿਓ ਇਸ ਦੇ ਦੋ ਫਾਇਦੇ ਨੇ ਸਭ ਤੋਂ ਪਹਿਲਾਂ ਤਾਂ ਕਿ ਤੁਹਾਨੂੰ ਟਿਸ਼ੂ ਡਾਇਗਨੋਸਿਸ ਕਨਫਰਮ ਹੋ ਜਾਂਦਾ ਹੈ ਕਿ ਕਿਸ ਤਰ੍ਹਾਂ ਦਾ ਬ੍ਰੇਨ ਟਿਊਮਰ ਹੈ ਬਿਕੋਜ਼ ਤੁਸੀਂ ਉਹਦੀ ਬ੍ਰੇਨ ਦੇ ਟਿਊਮਰ ਦੀ ਨਿਕਾਲ ਕੇ ਉਸ 'ਤੇ ਇੱਕ ਟੁਕੜੇ ਦੀ ਜਾਂਚ ਕਰ ਲਈ ਹੈ ਸੈਕਿੰਡ ਥਿੰਗ ਇਜ਼ ਐਕਸੀਜਨ ਐਕਸੀਜਨ ਦਾ ਮਤਲਬ ਇਹ ਹੈ ਕਿ ਜੋ ਤੁਸੀਂ ਮੈਕਸੀਮਮ ਬ੍ਰੇਨ ਟਿਊਮਰ ਰਿਸੈਕਟ ਕਰ ਸਕਦੇ ਸੀ ਉਹ ਤੁਸੀਂ ਰਿਸੈਕਟ ਕਰ ਦਿੱਤਾ ਹੈ ਸੋ ਉਹਦਾ ਸਪਰੈਡ ਹੋਣਾ ਜਾਂ ਉਹਦਾ ਰਿਕਰ ਹੋਣਾ ਉਹਦੇ ਚਾਂਸਿਸ ਕਾਫੀ ਘੱਟ ਜਾਂਦੇ ਨੇ ਐਂਡ ਸਪੈਸ਼ਲੀ ਜੇ ਕੋਈ ਬਿਨਾਈਨ ਟਿਊਮਰ ਹੋਵੇ ਤਾਂ ਪੇਸ਼ੈਂਟ ਲਾਈਫ ਲੌਂਗ ਟਿਊਮਰ ਫਰੀ ਰਹਿ ਸਕਦਾ ਹੈ ਸੋ ਉਹ ਡਿਪੈਂਡ ਕਰਦਾ ਕਿ ਕਿਸ ਤਰ੍ਹਾਂ ਦਾ ਟਿਊਮਰ ਹੈ ਬਟ ਸਰਜਰੀ ਇਜ਼ ਦਾ ਫਸਟ ਟ੍ਰੀਟਮੈਂਟ ਆਪਸ਼ਨ ਵਿਚ ਸ਼ੁੱਡ ਆਲਵੇਜ਼ ਬੀ ਕੰਸਿਡਰਡ ਇਨ ਆਲਮੋਸਟ ਆਲ ਦ ਕੇਸਿਸ ਸੈਕਿੰਡ ਥਿੰਗ ਇਜ਼ ਰੇਡੀਓਥੈਰੇਪੀ ਰੇਡੀਏਸ਼ਨ ਕਾਫੀ ਤਰ੍ਹਾਂ ਦੀ ਹੁੰਦੀ ਹੈ ਗਾਮਾ ਨਾਈਫ ਸਾਈਬਰ ਨਾਈਫ ਜਾਂ ਇਮੇਜ ਗਾਈਡਡ ਰੇਡੀਓਥੈਰੇਪੀ ਜੋ ਹੈ ਦੀਸ ਆਰ ਵੇਰੀਅਸ ਫਾਰਮਸ ਆਫ ਥੈਰੇਪੀਜ਼ ਐਂਡ ਦੇ ਆਰ ਆਲਸੋ ਵੈਰੀ ਗੁੱਡ ਐਂਡ ਵੈਰੀ ਇਫੈਕਟਿਵ ਸੋ ਅ ਪੇਸ਼ੈਂਟ ਆਫਟਰ ਸਰਜਰੀ ਸ਼ੁੱਡ ਮੇ ਗੈਟ ਰੇਡੀਓਥੈਰੇਪੀ ਡਿਪੈਂਡਿੰਗ ਔਨ ਦਾ ਟਾਈਪ ਆਫ ਦਾ ਟਿਊਮਰ ਕਿਸ ਤਰ੍ਹਾਂ ਦਾ ਟਿਊਮਰ ਹੈ ਜੇ ਟਿਊਮਰ ਰਿਕਰ ਕਰਨ ਵਾਲਾ ਜਾਂ ਐਗਰੈਸਿਵ ਟਿਊਮਰ ਹੈ ਜਿਸ ਨੂੰ ਆਪਾਂ ਕਾਮਨਲੀ ਕੈਂਸਰ ਕਹਿ ਦਿੰਦੇ ਹਾਂ ਕੋਈ ਬ੍ਰੇਨ ਕੈਂਸਰ ਹੈ ਕੈਂਸਰਸ ਟਿਊਮਰ ਹੈ ਉਹਦੇ ਵਿੱਚ ਰੇਡੀਓਥੈਰੇਪੀ ਇਜ਼ ਸ਼ੁੱਡ ਬੀ ਗਿਵਨ ਆਫਟਰ ਦਾ ਸਰਜਰੀ ਐਂਡ ਦੈਨ ਕੀਮੋਥੈਰੇਪੀ ਕੀਮੋਥੈਰੇਪੀ ਹੈ ਜੋ ਉਹ ਜਨਰਲੀ ਟੈਬਲੇਟ ਫੋਰਮ ਦੇ ਵਿੱਚ ਹੁੰਦੀ ਹੈ ਬ੍ਰੇਨ ਟਿਊਮਰ ਦੀ ਕੀਮੋਥੈਰੇਪੀ ਇਜ਼ ਨੋਟ ਇਨ ਫੋਰਮ ਆਫ ਇੰਜੈਕਟੇਬਲਸ ਇੱਕ ਟੈਬਲੇਟ ਆਉਂਦੀ ਹੈ ਜਿਹਦੇ ਨਾਮ ਟਿਮੋਜ਼ੋਲਾਮਾਈਡ ਹੈ ਵਿਚ ਇਜ਼ ਗਿਵਨ ਟੂ ਦਾ ਪੇਸ਼ੈਂਟਸ ਵਿਦ ਰੇਡੀਓਥੈਰੇਪੀ ਇਹ ਸਰਜਰੀ ਵਿਦ ਰੇਡੀਓਥੈਰੇਪੀ ਐਂਡ ਕੀਮੋਥੈਰੇਪੀ ਇਜ਼ quite effective for many brain tumors. Brain tumors ਦੇ ਵਿੱਚ ਜਦੋਂ ਤੁਸੀਂ ਟ੍ਰੀਟਮੈਂਟ ਕਰਦੇ ਹੋ ਸਰਜਰੀ ਇਜ਼ ਅੱਜ ਕੱਲ੍ਹ ਵਿਦ ਮਾਡਰਨ ਟੈਕਨੀਕਸ ਵਿਦ ਅਵੇਲੇਬਿਲਿਟੀ ਆਫ ਮਾਈਕਰੋਸਕੋਪ ਐਂਡ ਇੰਟਰਓਪਰੇਟਿਵ ਅਲਟਰਾਸਾਊਂਡ ਐੱਮ ਆਰ ਆਈਜ਼ ਉਹਨਾਂ ਦੇ ਨਾਲ ਕਾਫੀ ਸੇਫ ਹੋ ਚੁੱਕਿਆ ਹੈ ਸੋ ਸਰਜਰੀ ਸ਼ੁੱਡ ਆਲਵੇਜ਼ ਬੀ ਕੰਸਿਡਰਡ ਸਪੈਸ਼ਲੀ ਇਨ ਯੰਗ ਪੇਸ਼ੈਂਟਸ ਐਂਡ ਟ੍ਰੀਟਮੈਂਟ ਦੇ ਨਾਲ ਜੋ ਪ੍ਰੋਗਨੋਸਿਸ ਜਾਂ ਆਪਾਂ ਕਹਿੰਦੇ ਹਾਂ ਜਿਹਨੂੰ ਵੀ ਪੇਸ਼ੈਂਟ ਦਾ ਬਚਣ ਦੇ ਕਿੰਨੇ ਚਾਂਸਿਸ ਨੇ ਬ੍ਰੇਨ ਟਿਊਮਰ ਤੋਂ ਬਾਅਦ ਉਹ ਸਭ ਤੋਂ ਪਹਿਲਾਂ ਤਾਂ ਡਿਪੈਂਡ ਕਰਦਾ ਹੈ ਕਿ ਕਿਸ ਤਰ੍ਹਾਂ ਦਾ ਬ੍ਰੇਨ ਟਿਊਮਰ ਹੈ ਸੈਕਿੰਡ ਉਹਦੇ ਵਿੱਚ ਆਉਂਦਾ ਹੈ ਕਿ ਟ੍ਰੀਟਮੈਂਟ ਜੋ ਹੈ ਇਨ ਫਾਰਮ ਆਫ ਕੀਮੋਥੈਰੇਪੀ ਰੇਡੀਓਥੈਰੇਪੀ ਐਂਡ ਸਰਜਰੀ ਉਹ ਕਿੰਨਾ ਸਕਸੈਸਫੁਲ ਹੋਇਆ ਸੋ ਬਿਨਾਈਨ ਟਿਊਮਰ ਜੋ ਕਿ ਨਾ ਫੈਲਣ ਵਾਲਾ ਟਿਊਮਰ ਹੈ ਉਹਦੇ ਵਿੱਚ ਤਾਂ ਜੇ ਆਪਾਂ ਕੰਪਲੀਟ ਰਿਸੈਕਸ਼ਨ ਅਚੀਵ ਕਰ ਲਈਏ ਸੋ ਉਹ ਕੰਪਲੀਟ ਰਿਸੈਕਸ਼ਨ ਤੋਂ ਬਾਅਦ ਟਿਊਮਰ ਰਿਕਰੈਂਸ ਦੇ ਚਾਂਸਿਸ ਨਹੀਂ ਹੁੰਦੇ ਇਨ ਕੇਸ ਆਫ ਬਿਨਾਈਨ ਟਿਊਮਰਸ ਇਨ ਕੇਸ ਆਫ ਕੈਂਸਰਸ ਟਿਊਮਰਸ ਵਿਦ ਰਿਸੈਕਸ਼ਨ ਵਿਦ ਸਰਜਰੀ ਵਿਦ ਕੀਮੋਥੈਰੇਪੀ ਐਂਡ ਰੇਡੀਓਥੈਰੇਪੀ ਪੇਸ਼ੈਂਟ ਦੀ ਲਾਈਫ ਜੋ ਹੈ ਉਹ ਸਿਗਨੀਫਿਕੈਂਟਲੀ ਇਨਕਰੀਜ਼ ਹੋ ਜਾਂਦੀ ਹੈ ਸੋ ਜੋ ਪੇਸ਼ੈਂਟ ਬਿਨਾਂ ਟ੍ਰੀਟਮੈਂਟ ਦੇ 6 ਮਹੀਨੇ ਸਾਲ ਕੱਢਣ ਵਾਲਾ ਸੀਗਾ ਉਹ ਵਿਦ ਟ੍ਰੀਟਮੈਂਟ 2-3 ਸਾਲ ਵੀ ਕੱਢ ਸਕਦੇ ਜਾਂ ਮੇ ਬੀ ਜ਼ਿਆਦਾ ਡਿਪੈਂਡਿੰਗ ਔਨ ਦਾ ਟਾਈਪ ਆਫ ਟਿਊਮਰ ਸੋ ਸਭ ਤੋਂ ਇੰਪੋਰਟੈਂਟ ਹੈ ਕਿ ਕਿਸ ਤਰ੍ਹਾਂ ਦਾ ਟਿਊਮਰ ਹੈ ਟਾਈਪ ਆਫ ਟਿਊਮਰ ਕੀ ਹੈ ਸੋ ਉਹਦੇ ਲਈ ਸਰਜਰੀ ਅਗੇਨ ਇਜ਼ ਇੰਪੋਰਟੈਂਟ ਸੋ ਆਈ ਹੋਪ ਇਹ ਚੀਜ਼ਾਂ ਤੁਹਾਨੂੰ ਹੈਲਪ ਕਰਨਗੀਆਂ ਇਨ ਅੰਡਰਸਟੈਂਡਿੰਗ ਬ੍ਰੇਨ ਟਿਊਮਰਸ ਐਂਡ ਅਗੇਨ 8 June ਇਜ਼ ਵਰਲਡ ਬ੍ਰੇਨ ਟਿਊਮਰ ਡੇ ਜਿਹਦੇ ਵਿੱਚ ਕਿ ਅਸੀਂ ਪੇਸ਼ੈਂਟਸ ਨੂੰ ਜਾਂ ਆਮ ਜਨਤਾ ਨੂੰ ਬ੍ਰੇਨ ਟਿਊਮਰ ਬਾਰੇ ਵੱਧ ਤੋਂ ਵੱਧ ਜਾਗਰੂਕ ਕਰਨਾ ਚਾਹੁੰਦੇ ਹਾਂ ਥੈਂਕ ਯੂ